ਹੋ ਸਾਰੇ ਅੱਜ ਜਿਹੜਾ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਦੀ ਵੀਡੀਓ 'ਚ ਆਪਾਂ ਲੈ ਕੇ ਆਏ ਆਪਣਾ ਨਵਾਂ ਮਸਟੈਂਗ ਟਰੈਕਟਰ। ਜੇ ਵੈਸੇ ਤਾਂ ਇਹਦੇ ਓਰੀਜਨਲ ਤਾਂ ਇਹ ਸਟੈਂਡਰਡ ਹੈ, ਪਰ ਇਹਦੀ ਓਪਨ ਸ਼ੋਅ ਕਰਕੇ ਸ਼ੋਅ ਓਪਨ ਕਰਕੇ ਇਹਦੇ ਉੱਪਰ ਆਪਾਂ ਦੂਜੇ ਦਿਨ ਫਿੱਟ ਕਰਿਆ ਆਪੇ ਜਗਾਉਣ ਲੱਗ ਗਏ। ਅਤੇ ਇਹ ਨਾ ਰੀਅਲ ਟਰੈਕਟਰ ਹੈ ਵੈਸੇ, ਤੁਹਾਨੂੰ ਦੱਸ ਦਈਏ ਕਿ ਆਪਾਂ ਇੰਸਟਾਗ੍ਰਾਮ 'ਤੇ ਬਹੁਤ ਚੱਲ ਰਿਹਾ ਬਾਈ ਮਸਟੈਂਗ ਵਾਲਾ, ਉਹਦਾ ਚੈੱਕ ਕਰ ਲਿਆ ਤੁਸੀਂ ਕੁਝ ਅੱਗੇ, ਅਤੇ ਉਹਦੀ ਆਪਾਂ ਮੋਟਿਵ ਤਿਆਰ ਕੀਤਾ। ਦੇਖੋ ਕਰੋ ਚੈੱਕ ਗੱਲਬਾਤ ਮੋਰੇ ਲਾ ਜਾਂ ਐਚ ਆਈ ਵੀ ਆਪਣੀ ਨਿਊ ਸਟਾਈਲ ਦੀਆਂ, ਅਤੇ ਬੰਪਰ 'ਤੇ ਲਿਖਿਆ ਪੁਰਾਣਾ ਖੁੰਡ ਅਤੇ ਝੋਟਾ, ਅਤੇ ਟਾਇਰ ਦਾ ਦੋ ਦੋ ਪੁੱਟੇ ਉਹੀ, ਅਤੇ ਇੱਥੇ ਲਾਈਆਂ ਆਪਾਂ ਝੋਟਾ ਲਿਖਿਆ ਨਾਲ ਦੋ ਹੈਡਲਾਈਟਾਂ ਲਾਈਆਂ ਹੈਡਲਾਈਟ, ਫਿਰ ਇੱਥੇ ਮਸਟੈਂਗ ਦਾ ਲੋਗੋ ਅਤੇ ਮਸਟੈਂਗ ਲਿਖਿਆ ਵਾ, ਫਿਰ ਲਾਈਟ ਫੜ ਦਿਓ ਆਹ ਲਾਈਟ ਆਪਾਂ ਦੁਨੀਆਂ ਹੀ ਲਾਈ ਗਈ ਮਡਗੜ 'ਤੇ, ਸਟੇਰਿੰਗ ਵਗੈਰਾ ਦਾ ਵੀ ਸਾਰਾ ਓਰੀਜਨਲ ਹੈ, ਉੱਪਰ ਬਹੁਤ ਮੋਡੀਫਿਕੇਸ਼ਨ ਕੀਤੀ ਜ਼ਿਆਦਾ, ਅਤੇ ਸਾਈਡ 'ਤੇ ਯੂ ਪੈਪ 'ਤੇ ਲਿਖਿਆ ਮਸਟੈਂਗ, ਅਤੇ ਮਿਊਜ਼ਿਕ ਸਿਸਟਮ ਦੇਖ ਸਕਦੇ ਹੋ। ਅੱਠ ਬੇਸਾਂ ਦੇ ਸਪੀਕਰ ਦੀ ਤਾਂ ਗਿਣਤੀ ਹੁੰਦੀ ਦੇਖੀ ਜਾਓ ਕਿੰਨੀ ਹੈ। ਅਤੇ ਉਹਦੇ ਬਾਅਦ ਪਿੱਛੇ ਇੰਨੇ ਆਪਾਂ ਲਾਇਆ ਮਸਟੈਂਗ ਦਾ ਲੋਗੋ, ਤੁਹਾਨੂੰ ਦੇਖਦੇ ਆ ਲੋਗੋ ਸਾਰੇ ਪਾਸੇ ਲਾਇਆ ਆਪਾਂ, ਅਤੇ ਟਾਇਰ ਦੇ ਆਪਾਂ ਰੇਡੀਓ ਵਾਲੇ ਪਾਏ ਵੀ, ਦੇਖੋ ਇੱਧਰ ਵੀ ਮਸਟੈਂਗ ਲਿਖਿਆ, ਅਤੇ ਡਾਂਸ ਨਹੀਂ ਲਿਖਿਆ ਕਰੋ ਐਮ ਲਿਖਿਆ ਵਾ, ਅਤੇ ਇਹ ਤੁਹਾਨੂੰ ਵਿੱਚੋਂ ਬਹਿ ਕੇ ਦਿਖਣਾ ਨਹੀਂ ਕਿਉਂਕਿ ਛੱਤਰੀ ਉੱਚੀ ਕਾਫੀ ਹੈ, ਉਹਦੇ ਕਰਕੇ ਇੱਦਾਂ ਦਾ ਦੇਖਣਾ ਪੜਾ ਤੁਹਾਨੂੰ। ਦੇਖੋ ਅਤੇ ਮਸਟੈਂਗ ਦਾ ਲੋਗੋ ਅਤੇ ਮਸਟੈਂਗ ਲਿਖਿਆ ਵਾ, ਉਸ ਸਾਈਡਾਂ 'ਤੇ ਓਰੇਂਜ ਸਾਈਡ 'ਤੇ ਇੱਕ ਸਾਈਡ ਬਲੂ ਇੱਕ ਸਾਈਡ ਰੈੱਡ, ਇੱਧਰ ਕੁਛ ਵੀ ਨਹੀਂ, ਇਹ ਤਾਂ ਸਿੰਪਲ ਹੈ ਮੂਰੀ ਦੇ ਨਾਲ, ਅਤੇ ਸਟੇਰਿੰਗ ਵਗੈਰਾ ਸਕੂਲ ਜਿਹਨਾਂ ਨੇ ਸਿੰਪਲ ਹੈ, ਸਲਾਂਸਰ ਆਪਾਂ ਦੂਜਾ ਬਾਏ ਹੋਲੈਂਡ ਵਾਲਾ, ਅਤੇ ਹੋਰ ਤਾਂ ਕੁਛ ਇਹਦੇ 'ਚ ਹੈ ਹੀ ਨਹੀਂ ਸਰ, ਇੱਕ ਵਾਰ ਟੈਸਟ ਕਰਕੇ ਚਲਾ ਕੇ ਦਿਖਾਉਂਦਾ। ਲਾਈਟਾਂ ਵਗੈਰਾ ਆਪਾਂ ਲਾਈ ਹੋਈ ਰੈੱਡ ਬਲੂ, ਅਤੇ ਸਭ ਤੋਂ ਪਹਿਲਾਂ ਆਪਾਂ ਕਰਦੇ ਹਾਂ ਆਹ ਟੈਸਟ, ਇਹ ਟਰਾਲਾ ਹੈਗਾ ਬੜਾ, ਪਰ ਇਹਦੇ 'ਚ ਬਸ ਸਮਾਨ ਬਹੁਤਾ ਕੁਛ ਨਹੀਂ ਹੈਗਾ, ਕਣਕ ਵਧਾ ਕੇ ਲਈ ਸੀ, ਇਹਦੇ 'ਚ ਆਪਾਂ ਓਪੀ ਪਾਈ ਵੀ ਥੋੜ੍ਹੀ ਜਿਹੀ, ਜ਼ਿਆਦਾ ਨਹੀਂ ਕੁਛ ਵੀ, ਬਹੁਤਾ ਵੀ ਨਹੀਂ ਭਰੀ, ਜਾਣੀ ਕਿ ਹੈਗਾ ਵਜਨ ਪਰ ਇਹ ਕਿੱਥੇ ਸਿਆਣ ਦਾ ਰੰਗ, ਨਾਲੇ ਵੇਟ ਰੱਖੇ ਵੇ ਤਾਂ ਆਪਾਂ ਪੂਰੇ। ਆਪਾਂ ਕਰਦੇ ਨਾ ਐਂ ਕਰਦੇ ਆਹ ਟੈਸਟ ਕਰਦੇ, ਠੀਕ ਹੈ ਆਹ ਟਰਾਲੀ ਪਾ ਕੇ ਦੇਖਦੇ ਖਿੱਚਦਾ, ਇਹ ਵੈਸੇ ਬਹੁਤ ਜ਼ਿਆਦਾ ਹੈਵੀ ਟਰੈਕਟਰ ਟਰਾਲੀ ਹੈ, ਬਹੁਤ ਜ਼ਿਆਦਾ ਵੇਟ ਹੈ ਵਿੱਚ, ਜਿੰਨਾ ਸੋਚ ਸਕਦੇ ਇੰਨਾ ਜ਼ਿਆਦਾ ਵੇਟ, ਦੇਖ ਲੈਂਦੇ ਖਿੱਚਦਾ ਹੀ ਨਹੀਂ, ਖਿੱਚਦਾ ਹੈ ਹਾਏ, ਪਰ ਨਹੀਂ ਇਹਦੇ ਬਸ ਸੰਭਵ ਨਾ ਨਾ ਉਹਦਾ ਬੈਗ ਲੈ ਗਿਆ ਨਹੀਂ, ਔਖਾ ਨਹੀਂ। ਅਤੇ ਤੁਹਾਨੂੰ ਇੱਕ ਵਾਰ ਆਪਣੀ ਸਾਰੀ ਚੀਜ਼ਾਂ ਪਾ ਕੇ ਦਿਖਾ ਦਿੰਦੇ ਵੀ ਚੱਕਦਾ ਵੀ ਹੈਗਾ ਹੈਵੀ, ਤੁਹਾਨੂੰ ਦੱਸ ਦਈਏ ਬਹੁਤ ਪੁਰਾਣਾ ਟਰੈਕਟਰ ਨਾਲ ਹੈਵੀ ਟਰੈਕਟਰ ਹੈਗਾ, ਅਤੇ ਇੱਕ ਵਾਰ ਹੁਣ ਰੋਟਾਵੇਟਰ ਦੇਖੋ ਬੜਾ 10 ਫੁੱਟ ਰੋਟਾਵੇਟਰ ਹੈ, ਅਤੇ ਆਹ ਦੇਖੋ ਆਰਾਮ ਨਾਲ ਚੱਕਦਾ, ਫਿਰ ਕੋਈ ਪ੍ਰੋਬਲਮ ਨਹੀਂ, ਫਿਰ ਕੋਈ ਕੁਛ ਨਹੀਂ ਖੋਲਦੀ ਆਪਾਂ ਵੀ, ਅਤੇ ਇੱਕ ਤੁਹਾਨੂੰ ਪਲੋਗ ਵੀ ਦਿਖਾ ਦਿੰਦੇ ਪਾ ਕੇ, ਆਪਣਾ ਪਲੋਗ ਖੜਾ ਦੇਖੋ, ਹੁਣ ਮੈਂ ਤੁਹਾਨੂੰ ਚਲਾ ਕੇ ਦਿਖਾਉਣ ਲੱਗੇ, ਚਲਾ ਕੇ ਤੁਹਾਨੂੰ ਫਿਰ ਕਦੇ ਦਿਖਾਉਂਗੇ ਨਹੀਂ, ਲਾਈਵ 'ਚ ਤੁਸੀਂ ਦੇਖ ਲਿਆ ਹੋਣਾ, ਆਹ ਦੇਖੋ ਪਲੋਗ ਵੀ ਆਪਣਾ 5 ਵਾਲਾ ਹੈ, 3 4 5 5 ਵਾਲਾ ਪਲੋਗ ਹੈ, ਅਤੇ ਚੱਕਦਾ ਹੀ ਨਹੀਂ ਬਿਨਾਂ ਕੋਈ ਪ੍ਰੋਬਲਮ ਤਾਂ ਚੱਕ ਰਿਹਾ, ਕੁਛ ਕੋਈ ਫਰਕ ਹੀ ਨਹੀਂ ਇਹਨੂੰ, ਇਹਨੂੰ ਰੱਖੋ ਵੀ ਵਾਪਸ, ਅਤੇ ਚੱਲਦੇ ਹੁਣ ਆਪਾਂ ਤੁਹਾਨੂੰ ਇੱਕ ਵਾਰ ਲਾਈਟ ਸਵਿੱਚ ਔਨ ਕਰਕੇ ਦਿਖਾ ਦੂੰਗੀ। ਆਹ ਦੇਖੋ ਓਰੀਜਨਲ ਆਹ ਸਿੰਪਲ ਓਬਜੇ ਮਡਗੜ ਲੇਟ ਅਪਰ JD ਵਰਡ ਸਭ ਐਂਡ ਕਰਨਾ ਹੈ, ਰਾਜੂ ਪੂਰਾ ਚਾਨਣ ਕਰਦਾ ਹੈ। ਹੁਣ ਸਰ ਇੱਕ ਵਾਰ ਟਰੋਲੀ ਟੈਸਟ ਦਿਖਾ ਦਿੰਦਾ, ਟਰੋਲੀ ਆਪਾਂ ਰੈਡੀ ਕਰੀ ਪਈਆਂ ਸਾਰੀਆਂ ਆਪਾਂ ਪਾ ਕੇ ਦਿਖਾਉਂਦੇ ਸਰ, ਆਹ ਤੁਸੀਂ ਲਾਈਵ ਸਟ੍ਰੀਮ 'ਚ ਦੇਖਿਆ ਹੀ ਹੋਣਾ, ਇਹਦੇ 'ਚ ਆਪਾਂ ਕੀ ਜ਼ਰੂਰਤਾਂ ਕਰੀਆਂ, ਕਿੱਥੇ ਵੀ ਮਠਾਲੀ ਰਾਲੀ ਟਰਾਲੀ ਓਕੇ, ਸਭ ਤੋਂ ਪਹਿਲਾਂ ਪਾਉਂਦੇ ਆਪਾਂ ਆਹੀ ਟਰਾਲੀ ਪਾ ਰੱਖੀ, ਇਹ ਵੀ ਪੂਰਾ ਡੱਕੋ ਡੱਕ ਤੱਕ ਕੰਪਿਊਟਰ ਤੱਕ ਰੇਲ ਉੱਤੇ ਆ ਇਹਦੇ ਪਾ ਕੇ ਦੇਖਦੇ, ਖਿੱਚਦਾ ਹੀ ਨਹੀਂ ਇਹ ਤਾਂ ਰੰਗ ਖਿੱਚੂਗਾ, ਇਹਨੂੰ ਇਹਦੇ ਲਈ ਕਿਆ ਹੋਊਗਾ, ਭਜਾਈ ਫਿਰਦਾ ਇੱਕ ਖੇਤ ਕਰਕੇ ਥੋੜ੍ਹਾ ਜਿਹਾ ਹੌਲੀ ਚੱਲਦਾ, ਵੈਸੇ ਤਾਂ ਫੁੱਲ ਨੱਪੀ ਜਾਂਦਾ ਹੁੰਦਾ ਇਹ, ਭੱਜੀ ਜਾਂਦਾ ਦੇਖ
इनू खोल दियो ना, तो आप पाने एकदम बड़ी ट्रॉफी अठारह सौ बीस, अठारह सौ जो फुटी है ते ये लो ਦਾ ਬੜਾ ਫਰਕ ਹੀ ਜਿਹੜੀ ਹੈ ਥੋੜ੍ਹਾ ਲੋਡ ਨੰਦਾ ਪਰ ਖਿੱਚ ਰਿਹਾ, ਦੇਖੋ ਲੋਡ ਤਾਂ ਲੈ ਰਿਹਾ ਪਰ ਖਿੱਚ ਰਿਹਾ, ਇਹ ਵੀ ਪੂਰੀ ਹੈਗੀ ਆ ਦੇਖੋ, ਲਪਿਟ ਤੱਕ ਲੱਖੀ ਵੀ ਲੱਕੀ ਵੀ ਆਪਾਂ ਪੂਰੀ ਖਿੱਚ ਰਿਹਾ ਪਰ ਬਾਈ ਜੋ ਮਰਜ਼ੀ ਹੈ ਰੋਡ 'ਤੇ ਤਾਂ ਹੋਰ ਵੀ ਵਧੀਆ ਖਿੱਚੂਗਾ, ਇਹ ਤਾਂ ਮੈਂ ਜਾਣੀ ਛੇਦ ਕਰਕੇ ਥੋੜ੍ਹਾ ਜਾਪਦਾ ਏ। ਦੇਖੋ ਹੁਣ ਆਪਾਂ ਪੱਕੇ ਬਣਾ ਕੇ ਥੋੜ੍ਹਾ ਜਿਹਾ ਕਿਹੜੀ ਜਿਹੜੇ ਇੱਥੇ ਦੇਖ ਖਿੱਚ ਰਿਹਾ ਮੈਂ ਚੜ੍ਹਾਈ ਹੈ ਤਾਂ ਥੋੜ੍ਹਾ ਜਿਹਾ ਮੋੜ ਹੁੰਦਾ ਨੇ ਆਪਾਂ ਚੜ੍ਹਾਈ ਕਰਨੀ ਤਾਂ ਕਰਕੇ ਥੋੜ੍ਹਾ ਦੱਬਦਾ ਹੈ। ਆ ਦੇਖੋ 8 ਦੀ ਸਪੀਡ 9 ਦੀ ਚੜ੍ਹਾਈ ਪਰ ਥੋੜ੍ਹਾ ਜਿਹਾ ਦੱਬਦਾ, ਵੈਸੇ ਤਾਂ ਠੀਕ ਹੈ ਜੋ ਵੀ ਕਹਿ ਨੂੰ ਘਰ ਨਹੀਂ ਆਪਾਂ ਹੁਣ ਪਾਉਂਦੇ ਸਭ ਤੋਂ ਜੜੀ 30 ਫੁੱਟੀ ਮਾਰਤੀ ਦਾ ਟਰੈਕਟਰ ਦੀ ਲਿਫਟ ਵੀ ਨਾ ਚੱਕੇ ਇੰਨੀ ਵਜਨ ਦੀ ਇਹਨੇ ਵੀ ਲਾਤਾ ਲਾਈਨ 'ਚ ਅਤੇ ਹੁਣ ਚੱਲਦੇ ਦੇਖੋ ਇਹਦੀ ਥੋੜ੍ਹੀ ਜਿਹੀ ਕਟਾਈ ਘੱਟ ਹੈ ਮੁੜ ਤੋਂ ਥੋੜ੍ਹਾ ਜਿਹਾ ਔਖਾ ਹੋ ਗਿਆ, ਬਾਕੀ ਸਭ ਕੁਛ ਓਕੇ ਇਹਦੇ 'ਚ ਪਾਈ ਹੁਣ ਇਹਦੇ ਵਿੱਚ ਆਪਾਂ ਖਿੱਚੀ ਦੇਖੀਏ ਨਹੀਂ ਟਾਇਰ ਦੱਬ ਕੇ ਥੱਲੇ ਧਰਤੀ 'ਚ ਵੜ ਗਈ ਕਰੂਜ਼ ਕੰਟਰੋਲ ਦੱਬ ਗਿਆ ਹੁਣ ਦੇਖਦੇ ਹਲਾ ਤਾਂ ਰਿਹਾ ਪਰ ਖਿੱਚ ਨਹੀਂ ਰਿਹਾ। ਇੱਕ ਘੰਟ ਬੈਗ ਦੇਖੀਏ ਬੈਗ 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 ਹਾਂ ਬੈਗ ਨਹੀਂ ਜਾ ਰਿਹਾ ਬੈਗ ਠੀਕ ਹੈ ਹਲੇ ਬੈਗ ਚੱਲ ਤਾਂ ਰਿਹਾ ਇੱਕ ਦੋ ਦਿਨ ਹਾਂ ਘਰ ਪਰ ਚੱਲਦਾ ਬੈਗ ਤਾਂ ਖਿੱਚਦਾ ਪੱਕੇ ਕਰਕੇ ਹੋ ਚੁੱਕਾ ਗਿਆ ਬੈਗ ਦੇਖੀ ਲਿਜਾ ਕੇ ਚੱਲ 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 ਬੈਗ ਲੈ ਕੇ ਬਹੁਤ ਆਇਆ ਬੈਗ ਤਾਂ ਲਿਜਾ ਰਿਹਾ ਆਹੋ ਵੀ 8 ਦੀ ਸਪੀਡ 'ਤੇ ਟਾਇਰ ਨਹੀਂ ਇਹਦੇ ਭਾਵੇਂ ਥੱਲੇ ਲੱਗ ਰਿਹਾ ਟਾਇਰ ਹਲਕੇ ਹਲਕੇ ਲੱਗਦੇ ਥੱਲੇ ਮੁੜ ਜਾ ਮੁੜ ਜਾ ਮੁੜ ਜਾ ਚੱਲ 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 ਨਹੀਂ ਔਖਾ ਦੌੜ ਗਿਆ ਦੱਬ ਗਿਆ ਇਹ ਤਾਂ ਬੜਾ ਬੜਾ ਸਮਾਨ ਇੱਕ ਸਾਥ ਵੀ ਔਖਾ ਵਿੱਚ ਤਾਂ ਥੋੜ੍ਹਾ ਜਿਹਾ ਖੜਾ ਹੁੰਦਾ ਉਹ ਵੀ ਇਹਦਾ ਫੇਰ ਵਿਚਾਰਾ ਸਟੈਂਡਰਡ ਹੈ ਨਹੀਂ ਔਖਾ ਹੈ ਇਹਦਾ ਤੁਸੀਂ ਦੇਖਿਆ ਨਾ ਟੈਸਟ ਹੁਣ ਆਪਾਂ ਪਾੜਦੇ ਹਾਂ ਕੱਦੂ 'ਚ ਸੋਰੀ ਵਾਰੇ 'ਚ ਪੂਰਾ ਮਿੱਟੀ 'ਚ ਪਾੜਨਾ ਆਪਾਂ ਉਹਦੇ 'ਚ ਦੇਖੋ ਪੂਰੀ ਮੱਢ ਤਿਆਰ ਕਰੀ ਹੋਈ ਆਪਾਂ ਇੱਥੇ ਨੂੰ ਦੇਖਣਾ ਆਈ ਨਹੀਂ ਆਪਾਂ ਭਜਾ ਕੇ ਲੈ ਜਾਣਾ ਉਹਦੇ ਨੇ ਇੱਕ ਵਿੱਚ ਪੜ ਦਈਏ ਇਹਦੇ ਪੜ ਕੇ ਵਿੱਚ ਅਤੇ ਆਹ ਦੇ ਧੁੱਪ ਰੇਸ ਦੇਖ ਦੇਖ ਕਿੱਥੇ ਕਰ ਰੱਖ ਜਾਂਦਾ ਚੱਲ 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 ਦੇਖ ਸਮਝੇ ਅੱਧਾ ਅੱਧਾ ਟਾਇਰ ਤਾਂ ਵਿੱਚ ਗਿਆ ਮੈਂ ਤਾਂ ਚੱਲ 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 ਮੱਟ ਬਹੁਤ ਆ ਬਾਈ ਕਹਿਣੀ ਵਾਲੀ ਗੱਲ ਆ ਵੀ ਬਸ ਵੀ ਕਹਿ ਦਿੰਦੇ ਪਰ ਮੱਟ ਬਹੁਤ ਜ਼ਿਆਦਾ ਹੈ ਚੱਲ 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 ਚੋਬਰਾ ਚੱਲ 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 ਸਟੇਅਰਿੰਗ ਥੋੜ੍ਹਾ ਜਿਹਾ ਮੋੜਨਾ ਹੀ ਪੈ ਰਿਹਾ ਨਹੀਂ ਤਾਂ ਵੈਸੇ ਖਿੱਚ ਵੀ ਲਈ ਹੁੰਦਾ ਚੱਲ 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 ਚੱਲਦੇ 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 ਚਾਰ ਦੀ ਸਪੀਡ 5 ਦੀ ਚੱਲ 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 ਨਹੀਂ ਰਹਿ ਗਿਆ ਫਿਰ ਇੰਟਰਨ ਵੀ ਕੱਟ ਕੇ ਦੇਖਦਾ ਨਹੀਂ ਔਖਾ ਚੱਲ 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 ਖੜਦੇ ਆਪਾਂ ਹੈ ਨਹੀਂ ਲੱਗਦਾ ਕੇ ਤਾਂ ਖੜੂੰਗਾ ਪੂਰੀ ਚੱਲ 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 ਲਿਜਾਉਣ ਵੀ ਤਾਂ ਸਹੀ ਹੈ ਜੀ ਚੱਲ ਕਿੱਥੇ ਅੱਧ ਦਾ ਟਾਇਰ ਡਿੱਗਿਆ ਹਵਾ ਤੇ ਮੁੱਲਾ ਟਾਇਰ ਤੁਸੀਂ ਕਹੋਗੇ ਵੀ ਕਾਹਦੇ ਨਹੀਂ ਹੈਗੇ ਕਿਉਂਕਿ ਮੂਹਰੇ ਘੱਟ ਵੀ ਵਜਨ ਹੈ ਪਿੱਛੇ ਜ਼ਿਆਦਾ ਵੇਟ ਹੈ ਇੱਕਦਮ ਮਿਊਜ਼ਿਕ ਸਿਸਟਮ ਹੈਵੀ ਹੈ ਉਹਦੇ ਪਿੱਛੇ ਆਪਾਂ ਵੇਟ ਰੱਖਿਆ ਵਾ ਤਾਂ ਥੋੜ੍ਹਾ ਦੱਬਦਾ ਹੈ ਮੂਹਰੇ ਫਿਰ ਵੇਟ ਨਹੀਂ ਨਾ ਇੰਨਾ ਹੈਗਾ ਚੱਲ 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 ਆਪਾਂ ਵਿੱਚ ਰੱਖਣਾ ਆਪਾਂ ਮੈਡ 'ਤੇ ਆਪਾਂ ਨਹੀਂ ਕੱਢਣਾ ਜੋ ਮਰਜ਼ੀ ਹੋਵੇ ਚੱਲ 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 ਕਿੱਥੇ ਫਸ ਗਿਆ ਚੱਲ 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 ਸਹੀ ਹੈ ਸਹੀ ਹੈ ਸਹੀ ਚੱਲ ਚੱਲ
खिंचते नहीं, औखा है ना। पुराना पुणा जा होता है, इधर होता है, इधर होता है। अच्छे बेटा, अजीब फेज कौन करते हैं डीजल बात। ਤੇ ਹੁਣ ਤੁਹਾਨੂੰ ਮੁੰਡੇ ਦੱਸਤੀ ਇਹਦਾ ਡਾਊਨਲੋਡ ਐਂਡ ਵਗੈਰਾ ਦਾ ਪ੍ਰੋਸੈਸ ਤੁਹਾਨੂੰ ਡਾਊਨਲੋਡ ਕਰਨ ਲਈ ਮਿਲ ਜੂਗਾ। ਇਹਦਾ ਲਿੰਕ ਉਹ ਡਿਸਕ੍ਰਿਪਸ਼ਨ ਦੇ ਵਿੱਚ ਹੈ, ਤੇ ਤੁਹਾਨੂੰ ਡਾਊਨਲੋਡ ਕਰਕੇ ਇਹਦਾ ਪਾਸਵਰਡ ਮਿਲੂਗਾ ਵੀਡੀਓ ਦੇ ਵਿੱਚ। ਇਹਨੂੰ ਪਾਸਵਰਡ ਲਿਖਿਓ, ਤੁਹਾਨੂੰ ਫੇਰ ਦੱਸ ਦੇਵਾਂ। ਫਾਈਲ ਤੁਹਾਨੂੰ ਫ੍ਰੀ ਹੈ, ਜਿਵੇਂ ਮਰਜ਼ੀ ਡਾਊਨਲੋਡ ਕਰੋ, ਤੇ ਪਰ ਇਹਦਾ ਪਾਸਵਰਡ ਵੀਡੀਓ ਦੇ ਵਿੱਚ ਹੈ। ਸੋ ਤੁਹਾਨੂੰ ਵੀਡੀਓ ਪੂਰੀ ਦੇਖਣੀ ਪਊਗੀ ਪਾਸਵਰਡ ਲਈ। ਸੋ ਮੁੰਡੇ ਮਿਲਦੇ ਆਪਾਂ ਦੀ ਵੀਡੀਓ ਦੇ ਵਿੱਚ, ਆਹ ਵੀਡੀਓ ਦੇ ਵਿੱਚ ਇੰਨਾ ਹੀ। ਤੇ ਅਗਲੀ ਵੀਡੀਓ 'ਚ ਆਪਾਂ ਦੱਸ ਦਿੰਦੇ ਹਾਂ ਕਿਹਦੇ 'ਤੇ ਆਊਗੀ। ਅਗਲੀ ਵੀਡੀਓ ਆਊਗੀ ਆਪਣੀ ਆਹ ਚੀਜ਼ 'ਤੇ, ਆਹ ਚੀਜ਼ 'ਤੇ ਜਿਸ ਤਰ੍ਹਾਂ ਅਗਲੀ ਵੀਡੀਓ। ਸੋ ਬਣੇ ਰਹੇ ਆਪਣੇ ਚੈਨਲ ਨਾਲ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।